बिस्मिल्लाहिर्रहमानिर्रहीम अस्सलाम वालेकुम मेरे बहन भाई जी लेकिन सिर्फ पिछा तो बाद रखते हैं जरा अपना चैनल मनीरा आपकी फैमिली ब्लॉग चैनल सब्सक्राइब नहीं किया हम सब्सक्राइब करो जो बैल आइकन प्रेस करो तो ताकि हर वीडियो नोटिफिकेशन मेरे बहन भाइयों तक बर वक्त पहुँचता रहे। अच्छा जी आज की वीडियो कुछ इस तरह की है। सब तो पहले मेरे बहन भाइयों जुम्मा मुबारक अज 12 रबीउल का दूसरा जुम्मा वा अल्लाह पाक सब नू रहमत का महीना वा अल्लाह ताला सब नू तंदुरुस्ती देवे सेहत देवे सब नू अपने जुम्मा च रखे आमीन सुम्मा आमीन ਅਤੇ ਸਭ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਟੈਨਸ਼ਨਾਂ ਅੱਲਾਹ ਤਾਲਾ ਸਭ ਦੀਆਂ ਦੂਰ ਕਰੇ ਅਤੇ ਕਿਸੇ ਸਦਕੇ ਅੱਲਾਹ ਤਾਲਾ ਸਾਡੀਆਂ ਵੀ ਦੂਰ ਕਰੇ। ਅਤੇ ਹੁਣ ਨਾ ਸਭ ਤੋਂ ਪਹਿਲੇ ਸ਼ਾਹਦ ਬੇਟੇ ਦੇ ਕੋਲ ਨਾ ਵੀ ਇੱਕ ਭੈਣ ਨੇ ਵੀ ਦੇਗ ਬਣਾਉਣੀ ਸੀਗੀ ਉਹਨਾਂ ਦੀ ਬੇਟੀ ਜਵਾਨ ਜਿਹੜੀ ਫੌਤ ਹੋ ਗਈ ਸੀਗੀ ਅਤੇ ਅੱਲਾਹ ਤਾਲਾ ਉਹਨਾਂ ਨੂੰ ਜੰਨਤ ਫਿਰਦੌਸ 'ਚ ਅੱਲਾਹ ਮੁਕਾਮ ਦੇਵੇ ਅਤੇ ਅੱਲਾਹ ਤਾਲਾ ਉਹਨਾਂ ਦੀ ਵਾਲਦਾ ਨੂੰ ਸਬਰ ਦੇਵੇ ਅਤੇ ਉਹਨਾਂ ਦੇ ਅੱਜ ਖਤਮ ਸ਼ਰੀਫ ਵਾਸਤੇ ਵੀ ਅੱਜ ਜੁਮੇ ਦਾ ਦਿਨ ਵਾ ਅਤੇ ਉਹਨਾਂ ਦੇ ਖਤਮ ਸ਼ਰੀਫ ਵਾਸਤੇ ਜਿਹੜਾ ਕਰਨਾ ਵੀ ਸਾਰਾ ਵੀ ਇੰਤਜ਼ਾਮ ਹੋ ਰਿਹਾ ਵਾ। ਅਤੇ ਹੁਣ ਸਭ ਤੋਂ ਪਹਿਲੇ ਮੈਂ ਜਿਹੜੇ ਬਰਤਨ ਇਹ ਲੈ ਕੇ ਜਿੰਨੀ ਜ਼ਰੂਰਤ ਹੈ ਉੱਥੇ ਇਹ ਬਰਤਨ ਲੈ ਕੇ ਜਾਣੇ ਆ ਕੱਪ ਲੈ ਕੇ ਜਾਣਾ ਕਿਉਂਕਿ ਕੱਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਅਤੇ ਕੱਪ ਚਾਵਲ ਫੁੱਲ ਭੇਣੇ ਆ ਵਿੱਚ ਪਲੇਟਾਂ ਜਿਹੜੀ ਜਿਹੜੀ ਸਾਰੀ ਜ਼ਰੂਰਤ ਆ ਤਾਂ ਫਿਰ ਉੱਥੇ ਲੈ ਕੇ ਜਾਣੀ ਮੈਂ ਸਭ ਤੋਂ ਪਹਿਲੇ ਧੋ ਦੇਵਾਂ ਧੋ ਕੇ ਸਾਰੇ ਚਿਕਨ ਵੀ ਆ ਪਿਆ ਵਾ ਅਤੇ ਚਿਕਨ ਵੀ ਫਿਰ ਧੋਣਾ ਸਭ ਤੋਂ ਪਹਿਲੇ ਬਰਤਨ ਧੋ ਦੇਵਾਂ ਧੋ ਕੇ ਨਾਲ ਲੈ ਜਾਣਗੇ ਉੱਥੇ ਅਤੇ ਬਰਤਨ ਜਿਹੜੇ ਆ ਉੱਥੋਂ ਜਦੋਂ ਆਈ ਹਾਂ ਤਾਂ ਮੈਂ ਨਾਲ ਜਿਹੜੇ ਆਪਣੇ ਜ਼ਰੂਰਤ ਦੇ ਬਰਤਨ ਸੀ ਨਾ ਇੱਥੇ ਇਸਤੇਮਾਲ ਕਰਨ ਵਾਲੇ ਮੈਂ ਸਾਰੇ ਨਾਲ ਲੈ ਕੇ ਆਈ ਸੀ ਅਤੇ ਮੈਂ ਸਾਰੇ ਇਹਨਾਂ ਨੂੰ ਧੋਣੀ ਆ ਧੋ ਕੇ ਉੱਥੇ ਨਾਲ ਭੇਜਦੇ ਹਾਂ ਅਤੇ ਜਿਹੜੇ ਬੱਚੇ ਦਰਖਤੇ ਪੜ੍ਹਨ ਵਾਸਤੇ ਸੱਦਣੇ ਆ ਅਤੇ ਉਹਨਾਂ ਨੂੰ ਚਲੋ ਛਾਪਰਾਂ ਵਿੱਚ ਪਾ ਕੇ ਦੇ ਦੇਵਾਂਗੇ ਅਤੇ ਜਿਹੜੇ ਆਪਣੇ ਜੀਅ ਹੋਣਗੇ ਉਹ ਉੱਥੇ ਪਲੇਟਾਂ 'ਚ ਖਾ ਲੈਣਗੇ ਉਹਨਾਂ ਵਾਸਤੇ ਥੋੜ੍ਹੀਆਂ ਪਲੇਟਾਂ ਜਿਹੜੀਆਂ ਧੋ ਕੇ ਨਾਲ ਲੈ ਅਤੇ ਸਾਰੇ ਹੁਣ ਬਰਤਨ ਮੈਂ ਸਾਰੇ ਸਾਫ਼ ਕਰਕੇ ਰੱਖ ਦਿੰਦੀ ਅਤੇ ਉਸ ਤੋਂ ਬਾਅਦ ਫਿਰ ਚਿਕਨ ਸਾਫ਼ ਕਰਦੀ ਹਾਂ ਅਤੇ ਫਿਰ ਜੋ ਅਗਲਾ ਸੀਨ ਹੋਇਆ ਇਨਸ਼ਾਅੱਲਾ ਮੈਂ ਆਪਣੇ ਭੈਣ ਭਾਈਆਂ ਦੇ ਨਾਲ ਜ਼ਰੂਰ ਸ਼ੇਅਰ ਕਰ। ਅੱਛਾ ਜੀ ਬਰਤਨ ਜਿਹੜੇ ਜ਼ਰੂਰਤ ਦੇ ਸੀਗੇ ਉਹ ਸਾਰੇ ਵਾਸ਼ ਕਰਕੇ ਮੈਂ ਰੱਖ ਲਏ। ਇਹ ਵੀ ਬਰਤਨ ਪਲੇਟਾਂ ਵਾ ਗਲਾਸ ਆ ਟੱਪ ਵਾ ਅਤੇ ਹੁਣ ਚਿਕਨ ਵਾਸਤੇ ਵੀ ਟੋਕਰੀ ਲੈ ਆਉਂਦੀ ਸੀ ਕੋਲ ਫਿਰ ਚਿਕਨ ਜਿਹੜਾ ਨਾ ਕਿਉਂਕਿ ਜਿੰਨਾ ਚਿਕਨ ਅਸੀਂ ਆਪਣੇ ਹੱਥ ਨਾਲ ਧੋ ਕੇ ਨਾ ਦਈਏ ਸਾਨੂੰ ਇਸ ਗੱਲ ਦਾ ਵਿਸ਼ਵਾਸ ਰਹਿੰਦਾ ਵਾ ਅਤੇ ਚਿਕਨ ਜਿਹੜਾ ਸੀਗਾ ਹੁਣ ਆਉਂਦੇ ਬੋਲਦਾ ਫੋਨ ਆਇਆ ਸੀ ਫਿਰ ਆ ਜਾ ਧੋ ਦਿਓ ਮੈਂ ਕਹਿੰਦੀ ਸੀ ਆਪ ਧੋ ਕੇ ਦਿੰਦੇ ਅਤੇ ਹੁਣ ਚਿਕਨ ਜਿਹੜਾ ਅੱਛੀ ਤਰ੍ਹਾਂ ਵਾਸ਼ ਕਰ ਲੈਣੀ ਆ ਆਪਦਾ ਭੈਣ ਆਪਦਾ ਭੈਣ ਵੀ ਆਈ ਹੋਈ ਹੈ ਅਤੇ ਆਪਦਾ ਭੈਣ ਮੇਰੇ ਭੈਣ ਭਾਈਆਂ ਸਲਾਮ ਲੈ ਰਹੀ ਹੈ ਬੱਚੇ ਵੀ ਆਪਦਾ ਦੇ ਆਏ ਆ ਅਤੇ ਦੂਸਰੇ ਬੱਚੇ ਵੀ ਭੈਣ ਸਾਜਦਾ ਨੇ ਵੀ ਆਇਆ ਭੈਣ ਸਾਜਦਾ ਅਤੇ ਸਿਰਫ ਭਾਈ ਚੀਜ਼ ਨਹੀਂ ਆਏ ਹੈਗੇ ਕਿਉਂਕਿ ਉਹਨਾਂ ਦੀ ਦੁਕਾਨਦਾਰੀ ਆ ਫਿਰ ਜ਼ਾਹਰ ਦੁਕਾਨਦਾਰੀ ਮੈਂ ਚਲਾਉਣੀ ਹੈ ਨਾ ਫਿਰ ਮਾਸ਼ਾ ਅੱਲਾਹ ਤਾਲਾ ਉਹਨਾਂ ਦੇ ਕਾਰੋਬਾਰ ਅਤੇ ਅੱਲਾਹ ਤਾਲਾ ਉਹਨਾਂ ਦੇ ਕਾਰੋਬਾਰ 'ਚ ਬਰਕਤ ਪਾਵੇ ਅੱਲਾਹ ਤਾਲਾ ਉਹਨਾਂ ਨੂੰ ਤੰਦਰੁਸਤੀ ਦੇਵੇ ਸਿਹਤ ਦੇਵੇ ਤਮਾਮ ਮੇਰੇ ਯੂਟਿਊਬ ਫੈਮਿਲੀ ਮੈਨੂੰ ਦੇਖਦੀ ਜਿਹੜੀ ਅੱਲਾਹ ਤਾਲਾ ਸਭ ਦੇ ਘਰਾਂ ਵਿੱਚ ਬਰਕਤ ਪਾਵੇ ਰਹਿਮਤ ਦਾ ਮਹੀਨਾ ਵਾ ਅੱਲਾਹ ਤਾਲਾ ਸਭ 'ਤੇ ਰਹਿਮਤ ਕਰੇ। ਅੱਛਾ ਜੀ ਸਮਾਨ ਮੈਂ ਸਾਰਾ ਤਿਆਰ ਕਰ ਦਿੱਤਾ ਸੀਗਾ ਅਤੇ ਹੁਣ ਲੈ ਕੇ ਚੱਲ ਗਏ ਅਸੀਂ ਹੁਣ ਜਾ ਰਹੇ ਹਾਂ ਪੈਦਲ ਮੈਂ ਅਤੇ ਮਾਮੂ ਅਤੇ ਆਪਦਾ ਭੈਣ ਇਹ ਝੋਨਾ ਜਿਹੜਾ ਫੁੱਲੀਆਂ ਵਾਲਾ ਵੱਢ ਕੇ ਰੱਖਿਆ ਹੋਇਆ ਵਾ ਮੈਨੂੰ ਲੱਗਦਾ ਇਹਦੇ ਨਾਲ ਹੈ ਕੋਈ ਸ਼ੈ ਨਹੀਂ ਹੈਗੀ ਇੱਦਾਂ ਹੀ ਨਾ ਮਾਮੂ ਕੋਈ ਸ਼ੈ ਨਹੀਂ ਹੈਗੀ ਇਹਦੇ ਨਾਲ ਤਾਂ ਹੀ ਹੁਣ ਵੱਢ ਵੱਢ ਕੇ ਮਾਲ ਦੇ ਪੱਠਿਆਂ ਵਿੱਚ ਕੰਮ ਆਜੂਗਾ ਨਾ ਖਰਾਬ ਹੋ ਗਈ ਮੁੰਜੀ ਅਤੇ ਹੁਣ ਅਸੀਂ ਜਾ ਰਹੇ ਹਾਂ ਉੱਧਰ ਨੂੰ ਸਮਾਨ ਲੈ ਕੇ ਪਹੁੰਚ ਗਏ ਉੱਥੇ ਅਤੇ ਚੱਲਦੇ ਹਾਂ ਮੈਂ ਕਿਹਾ ਚਾਰ ਥੋੜ੍ਹਾ ਜਿਹਾ ਆਪਣੇ ਭੈਣ ਭਾਈਆਂ ਨੂੰ ਬਾਹਰ ਦਾ ਮਾਹੌਲ ਦਿਖਾਉਂਦੀ ਜਾਵਾਂ ਅੱਛਾ ਜੀ ਮੈਂ ਪਲਾਟ 'ਤੇ ਪਹੁੰਚ ਚੁੱਕੀ ਹਾਂ ਅਤੇ ਮਿੱਟੀ ਜਿਹੜੀ ਰਾਤੀ ਪੱਧਰੀ ਕਰਕੇ ਗਏ ਸਾਰੀ ਮਾਸ਼ਾਅੱਲਾ ਦੇਖੋ ਫਿਰ ਸਲਾਮ ਲਗਾ ਨਾ ਇਹ ਮਿੱਟੀ ਥੁੜ ਗਈ ਥੁੜ ਗਈ ਮਿੱਟੀ ਥੁੜ ਗਈ ਇੱਥੇ ਸਾਰੀ ਅਤੇ ਹਾਂਜੀ ਮਾਸ਼ਾਅੱਲਾ ਸਲਾਮ ਹੁਣ ਮਿੱਟੀ 'ਤੇ ਪਾਣੀ ਪਾਉਣ ਡਿਆ ਵਾ ਇੱਥੇ ਕਿਉਂਕਿ ਬੱਚਿਆਂ ਵਾਸਤੇ ਹੁਣ ਤੰਬੂ ਲਾਉਣਗੇ।
ਅੱਛਾ ਜੀ, ਹੁਣ ਲੱਗੇ ਆ ਸ਼ਾਹ ਅਤੇ ਅਰਸਲਾਨ ਲੱਗੇ ਅਤੇ ਤੰਬੂ ਲਾਉਣ। ਹਾਂਜੀ, ਜੁਮੇ ਤੋਂ ਬਾਅਦ ਆਉਣਗੇ ਕਿਉਂਕਿ ਹੁਣ ਜੁਮਾ ਪੜ੍ਹ ਲੈਂਦੇ, ਪੜ੍ਹ ਕੇ ਫਿਰ ਨਾਲੇ ਉਹਨਾਂ ਦੀ ਖਾਣੇ ਦੀ ਤਿਆਰੀ ਹੋ ਜਾਂਦੀ ਆ। ਹਾਂਜੀ ਹਾਂਜੀ, ਨਾਲੇ ਅੱਲਾ ਪਾਕ ਉਹ ਜਿਹੜੀ ਸਾਡੀ ਭੈਣ ਦੀ ਬੇਟੀ ਦੁਨੀਆ ਤੋਂ ਚੱਲ ਗਈ ਆ, ਅੱਲਾ ਤਾਲਾ ਨੂੰ ਜੰਨਤ ਫਿਰਦੌਸ ਚ ਅੱਲਾ ਮੁਕਾਮ ਦੇਵੇ, ਅੱਲਾ ਤਾਲਾ ਉਸ ਭੈਣ ਸਾਡੀ ਨੂੰ ਸਬਰ ਦੇਵੇ, ਅੱਲਾ ਤਾਲਾ ਉਹਦੇ ਅਗਲੇ ਵਸੀਲੇ ਅੱਛੇ ਕਰੇ। ਅਤੇ ਹੁਣ ਇੱਥੇ ਸਾਰੀ ਜਗ੍ਹਾ ਬਣਾਉਂਦੇ ਆ। ਹਾਂਜੀ ਆਮੀਨ ਆਮੀਨ ਆਮੀਨ। ਅਤੇ ਅੱਜ ਪਹਿਲੇ ਦਿਨ ਉਹ ਮੇਰੀ ਭੈਣ ਦੀ ਤਰਫੋਂ ਆਪਣੀ ਬੱਚੀ ਦੇ ਨਾਲੇ ਖਤਮ ਜਿਹੜਾ ਵੀ ਇੱਥੇ ਦੁਆ ਹੋ ਜੂਗਾ, ਅਤੇ ਨਾਲੇ ਹੈ ਨਾ ਵੀ ਇੱਥੇ ਜਿਹੜਾ ਪੜ੍ਹਾਈ ਹੋਜੂ। ਹਾਂਜੀ, ਕੁਰਾਨਖਾਨੀ ਹੋਜੂਗੀ, ਅਤੇ ਮੇਰੀ ਭੈਣ ਨੂੰ ਅੱਲਾ ਤਾਲਾ ਉਹਨੂੰ ਸਬਰ ਦੇਵੇ, ਅਤੇ ਅੱਲਾ ਤਾਲਾ ਉਹਨੂੰ ਤੰਦਰੁਸਤੀ ਸਿਹਤ ਦੇਵੇ, ਕਿਉਂਕਿ ਔਲਾਦ ਦੇ ਦੁੱਖ ਬਹੁਤ ਬੁਰੇ ਹੁੰਦੇ, ਬਹੁਤ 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 ਦੁੱਖ ਬੁਰੇ ਹੁੰਦੇ। ਹਾਂਜੀ ਜਾਣਾ ਹੀ, ਬਿਲਕੁਲ ਬਿਲਕੁਲ ਹਾਂਜੀ ਰਹਿਣਾ ਪੈਂਦਾ। ਬਸ ਜੀ, ਦੁਨੀਆ ਫਾਨੀ ਆ, ਦੁਨੀਆ ਉਹ ਨਹੀਂ, ਉਹ ਨਹੀਂ ਜਵਾਨ ਦੇਖਦਾ, ਉਹ ਨਹੀਂ ਬੁੱਢੇ ਦੇਖਦਾ, ਉਹਦੀ ਫਸਲ ਆ ਉਹ ਕੱਚੀ ਵੱਡੇ, ਉਹ ਪੱਕੀ ਵੱਡੇ। ਬੇਸ਼ੱਕ ਅੱਲਾ ਤਾਲਾ ਸਭ ਨੂੰ ਤੰਦਰੁਸਤ, ਹੁਣ ਸਾਰੀ ਜਗ੍ਹਾ ਬਣਾ ਲੈਂਦੇ ਬਣਾ ਕੇ, ਅਤੇ ਫਿਰ ਇਨਸ਼ਾਅੱਲਾ ਇੱਥੇ ਬੱਚੇ ਪੜ੍ਹਾਈ ਵੱਸ ਸਕਦੇ ਆ, ਅਤੇ ਬੱਚੇ ਪੜ੍ਹਦੇ ਇੱਥੇ। ਹਾਂਜੀ ਹਾਂਜੀ, ਸਾਰੇ ਸਾਰੇ ਬੈਗ ਪੜ੍ਹਨਗੇ ਬੱਚੇ, ਬੱਚੀਆਂ ਮੈਂ ਘਰ ਵੀ ਜਿਹੜੀਆਂ ਆਪਦਾ ਦੀਆਂ ਸਾਜਦਾਂ ਦੀਆਂ ਆਈਆਂ ਨਾ, ਉਹ ਨਹੀਂ ਘਰ ਬੈਠੀਆਂ, ਮੈਂ ਪੜ੍ਹਨ 'ਤੇ ਲਾ ਕੇ ਆਈਆਂ ਨਾ, ਉਹ ਬੱਚੀਆਂ ਪੜ੍ਹਨ ਡਈਆਂ, ਘਰ ਵੀ ਪੜ੍ਹਨ ਡਈਆਂ। ਮੈਂ ਕਿਹਾ ਬੇਟਾ ਤੁਸੀਂ ਉੱਥੇ ਨਾ ਜਾਓ, ਉੱਥੇ ਮੁੰਡਿਆਂ ਨੇ ਪੜ੍ਹਨਾ ਵਾ, ਅਤੇ ਤੁਸੀਂ ਇੱਥੇ ਘਰ ਬੈਠ ਕੇ ਪੜ੍ਹੋ, ਉੱਥੇ ਪੜ੍ਹਾਈ ਹੋਊਗੀ। ਹਾਂ ਅੱਛਾ ਜੀ, ਚਿਕਨ ਵੀ ਵਾਸ਼ ਕਰਕੇ ਮੈਂ ਭੇਜ ਦਿੱਤਾ ਸੀਗਾ, ਚਿਕਨ ਵੀ ਆ ਗਿਆ ਵਾ, ਥੱਲੇ ਪਲਾਂਟ ਰੱਖੀ ਆ, ਬਰਤਨ ਵੀ ਸਾਰੇ ਮੈਂ ਵਾਸ਼ ਕਰ ਲਏ ਸੀ, ਟਮਾਟਰ ਸਾਰੇ ਮਸਾਲੇ ਕੱਟੀ ਜਾਂਦਾ ਵਾ ਨਿੱਕਾ ਬੈਠਾ, ਸਾਰੇ ਮਸਾਲੇ ਆ ਗਏ, ਅਤੇ ਸਾਰੇ ਸ਼ੁਰੂ ਹੋ ਗਏ। ਹਾਂਜੀ, ਨਾਲ ਆਪਦਾ ਭੈਣ ਸ਼ੁਰੂ ਹੋ ਗਈ ਹੈ, ਅਤੇ ਚੁੱਲ੍ਹਾ ਲੋਹੇ ਦਾ ਲਿਆ ਕੇ ਰੱਖ ਲਿਆ ਉਹਨਾਂ ਨੇ ਵੀ ਇਸਤੇਮਾਲ ਵਾਸਤੇ। ਅੱਛਾ ਜੀ, ਮਾਸ਼ਾਅੱਲਾ, ਪੜ੍ਹਨ ਵਾਸਤੇ ਵੀ ਬੱਚੇ ਵੀ ਗਏ ਹੋਏ ਲੈਣ, ਅਤੇ ਖਤਮ ਵਾਸਤੇ ਮੌਲਵੀ ਵੀ ਕਹਿਣਗੇ, ਬੱਚੇ ਵੀ ਪੜ੍ਹਦੇ ਆ ਕੇ, ਅਤੇ ਹਨਾਨ ਦਾ ਬੂਹ ਅਤੇ ਉਹਦੀ ਫੁੱਫੋ ਬੈਠੇ ਤੁਹਾਨੂੰ ਪੜ੍ਹਨ ਡਏ ਆ, ਕਰਾਮ ਜਾਸੀਨਾ, ਅਤੇ ਦੇਗ ਵੀ ਬਣ ਕੇ ਮਾਸ਼ਾਅੱਲਾ ਤਿਆਰ ਹੋ ਗਈ ਆ, ਬਹੁਤ ਪਿਆਰੀ ਹੋ ਗਈ ਆ। ਦੇਖੋ ਪੜ੍ਹਦੇ ਅਰਸਲਾਨ ਵੀ ਸਾਰੇ ਵੈਸੇ ਪੜ੍ਹਨ ਡਏ ਆ, ਅਰਸਲਾਨ ਅਤੇ ਦੂਸਰਾ ਸਾਜਦਾ ਭੈਣ ਦਾ ਬੇਟਾ, ਭਾਈ ਫੀਸ ਦਾ ਭਾਂਜ ਆਇਆ ਹੋਇਆ ਵਾ, ਉਹ ਸਾਰੇ ਪੜ੍ਹਨ ਡਏ, ਅਤੇ ਬੱਚੇ ਵੀ ਹੋਰ ਪੜ੍ਹਨ ਵਾਸਤੇ ਆਉਂਦੇ ਆ। ਅੱਛਾ ਜੀ, ਮਾਸ਼ਾਅੱਲਾ ਚਾਵਲ ਜਿਹੜੇ ਬਹੁਤ ਪਿਆਰੇ ਬਣ ਗਏ, ਬਹੁਤ ਅੱਛੇ ਬਣ ਗਏ, ਅਤੇ ਹੁਣ ਤਕਸੀਮ ਕਰਦੇ ਹਾਂ ਨਾਲ, ਅਤੇ ਪੜ੍ਹ ਕੇ ਹੱਲ ਜਾਂਦੇ। ਅੱਛਾ ਜੀ, ਮਾਸ਼ਾਅੱਲਾ ਜਾਸੀਨਾ ਪੜ੍ਹ ਕੇ, ਅਤੇ ਹੁਣ ਖਤਮ ਸ਼ਰੀਫ ਹੋ ਰਿਹਾ ਵਾ, ਅਤੇ ਖਤਮ ਦੇਣ ਡਏ ਆ। ਅੱਲਾ ਤਾਲਾ ਉਹਦੀ ਬਾਜੀ ਸਾਡੀ ਦੀ ਬੇਟੀ ਨੂੰ ਜਿੰਨਾ ਤਰ ਫਿਰਦੌਸ ਚਾਲਾ ਮੁਕਾਮ ਦੇ ਰਹੇ, ਜਿੰਨੇ ਵੀ ਦੁਨੀਆਂ ਤੋਂ ਚਲ ਗਏ ਆ, ਅੱਲਾ ਤਾਲਾ ਸਭ ਨੂੰ ਜਿੰਨੇ 'ਚ ਜਗ੍ਹਾ ਦੇ, ਅੱਲਾ ਤਾਲਾ ਅਗਲੇ ਵਸੀਲੇ ਅੱਛੇ ਕਰੇ, ਅੱਲਾ ਤਾਲਾ ਸਭ ਨੂੰ ਤੰਦਰੁਸਤੀ ਜਿਹੜੀ ਸੇਧ ਦੇਵੇ, ਜਿਹੜੇ ਬਿਮਾਰ ਅੱਲਾ ਤਾਲਾ ਨੂੰ ਕਾਮਲੇ ਸ਼ਿਫਾ ਦੇਵੇ। ਆਮੀਨ ਆਮੀਨ ਆਮੀਨ। ਉਹ ਮੇਰੀ ਭੈਣ ਨੇ ਭੇਜੀ ਆ, ਅੱਲਾ ਤਾਲਾ ਉਹਦੀ ਕਬੂਲ ਕਰੇ। ਸਾਰੇ ਬੈਠੇ ਆ ਮਰਦ ਜਿਹੜੇ, ਸਾਰੇ ਹੁਣ ਖਤਮ ਚੀਜ਼ ਦੇ ਰਹੇ ਆ। ਅੱਛਾ ਜੀ, ਆਹ ਦੇਖੋ ਵੀ ਹੈ ਨਾ, ਇੱਥੇ ਇਹ ਕਹਿੰਦੇ ਮੁਲਤਾਨ ਦੇ ਨਾ ਹੈਲੀਕਾਪਟਰ ਘੁੰਮਣ ਡਏ ਆ, ਅਤੇ ਇਹ ਬੀਂਡੇ ਜੇ ਆ ਜਿਹੜੇ ਬਾਰਿਸ਼ ਮੰਗਦੇ ਆ, ਇਹ ਬੀਂਡੇ ਜੇ ਦੇਖੋ ਕਿੱਦਾਂ ਘੁੰਮ ਰਹੇ ਆ ਸਾਰੇ, ਕਾਫੀ ਇੱਕ ਨਾ ਗੁੱਛਾ ਜਿਹਾ ਬਣਿਆ ਹੋਇਆ, ਕਿੰਨੇ ਘੁੰਮਣ ਡਏ ਆ। ਹਾਂਜੀ ਅੱਛਾ ਜੀ, ਮਾਸ਼ਾਅੱਲਾ
ਵੀ ਖਤਮ ਜਿਹੜਾ ਵੀ ਉਹ ਮਾਸ਼ਾਅੱਲਾ ਮੌਲਵੀ ਪੜ੍ਹ ਗਏ ਸੀਗੇ। ਸਭ ਭੈਣ ਭਾਈਆਂ ਵਾਸਤੇ ਦੁਆ ਕੀਤੀ ਆ, ਜਿੰਨੀ ਮੇਰੀ ਯੂਟਿਊਬ ਫੈਮਿਲੀ ਆ, ਸਭ ਬੈ ਫੈਮਿਲੀ ਵਾਸਤੇ, ਮਾਂ ਮੇਰੀ ਫੈਮਿਲੀ ਵਾਸਤੇ, ਸਭ ਵਾਸਤੇ ਦੁਆ ਕੀਤੀ ਆ। ਅੱਲਾ ਪਾਕ ਸਭ ਨੂੰ ਤੰਦਰੁਸਤੀ ਦੇਵੇ, ਸਿਹਤ ਦੇਵੇ, ਆਪ ਜੀ ਕੋ ਵੀ ਜਿਹੜਾ ਨਾ ਸਭ ਵਾਸਤੇ ਦੁਆ ਕਰਾ, ਸਭ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਟੈਨਸ਼ਨਾਂ ਦੂਰ ਕਰੇ, ਅੱਲਾ ਕਿਸੇ ਸਦਕੇ ਅੱਲਾ ਤਾਲਾ ਸਾਨੂੰ ਕਿਵੇਂ ਦੂਰ ਕਰੇ। ਅਤੇ ਆਪਦਾ ਭੈਣ ਸਾਜ ਦਾ ਭੈਣ ਅਤੇ ਉਹਨਾਂ ਦੇ ਬੱਚੇ ਸਭ ਚਲੇ ਗਏ ਆ, ਅਤੇ ਮੇਰਾ ਸਮਾਨ, ਹਾਂਜੀ ਮੇਰਾ ਸਮਾਨ, ਮੈਂ ਕਿਹਾ ਭਾਈ ਘਰ ਪਹੁੰਚਾ ਕੇ ਜਾਈਓ, ਕਰਾਓ ਆਪਣੇ ਰਕਸ਼ੇ ਦੇ, ਸਾਡਾ ਘਰ ਸਮਾਨ ਘਰ ਪਹੁੰਚਾ ਕੇ। ਅੱਜ ਤੈਬਾ ਦਾ ਸਹੁਰਾ ਆਇਆ ਹੋਇਆ ਸੀ, ਮੇਰਾ ਮਾਮੂ ਆ, ਅਤੇ ਉਹ ਵੀ ਚਲੇ ਗਏ ਅੱਜ ਆਪਣੇ ਘਰ ਨੂੰ, ਅੱਲਾ ਇਸ ਫੁਰਤ, ਅੱਜ ਰਹਿਣਗੇ ਸਾਜਦਾ ਭੈਣ ਕੋਲ ਜਾ ਕੇ ਰਾਤ, ਅਤੇ ਫਿਰ ਕੱਲ੍ਹ ਨੂੰ ਹੈ ਨਾ ਕੱਲ੍ਹ ਨੂੰ ਸੁਬਹਾ ਪਹਿਲੀ ਟਾਈਮ ਗੱਡੀ ਦੇ ਭਾਈ ਫੀਸ ਬਿਠਾ ਦੂੰਗਾ, ਅਤੇ ਅੱਲਾ ਤਾਲਾ ਉਹਨਾਂ ਨੂੰ ਖੈਰ ਖੈਰ ਦਾ ਉਹਨਾਂ ਸਫ਼ਰ ਨਿਬੇੜੇ, ਅਤੇ ਅੱਲਾ ਤਾਲਾ ਸਭ ਨੂੰ ਆਪਣੇ ਜਿੰਨੇ ਜਾਣ ਦੇ ਸਫ਼ਰ ਅਤੇ ਅੱਲਾ ਤਾਲਾ ਸਭ ਦਾ ਖੈਰ ਖੈਰ ਨਾਲ ਸਫ਼ਰ ਨਿਬੇੜੇ, ਅਤੇ ਮਾਸ਼ਾਅੱਲਾ ਬਹੁਤ ਸੋਹਣਾ ਖਤਮ ਖਤਮ ਵੀ ਦੁਆ ਹੋ ਗਿਆ। ਹਾਂਜੀ ਮਾਸ਼ਾਅੱਲਾ, ਹੁਣ ਮੈਂ ਜਾ ਰਹੀ ਘਰ ਨੂੰ ਵਾਪਸ, ਵਿਚਾਰੀ ਮੇਰੇ ਪਤੀ ਜਾ ਜਾਣ ਡਿਆ ਮੈਨੂੰ ਛੱਡਣ ਵਾਸਤੇ। ਅੱਛਾ ਜੀ, ਮੇਰਾ ਹੁਣ ਭਤੀਜਾ ਮੈਨੂੰ ਘਰ ਛੱਡਣ ਵਾਸਤੇ ਜਾ ਰਿਹਾ, ਅਤੇ ਸਾਰੇ ਮਹਿਮਾਨ ਜਿਹੜੇ ਇੱਥੇ ਆਏ ਸੀ ਪਲਾਟ 'ਤੇ ਸਭ ਚਲੇ ਗਏ, ਅਤੇ ਮੈਂ ਵੀ ਹੁਣ ਘਰ ਨੂੰ ਜਾ ਰਹੀ ਹਾਂ। ਚਾਵਲ ਮਰਗੀਆਂ ਬੇਟੀ ਵਾਸਤੇ ਘਰ ਭੇਜਦੀ ਸੀ, ਅਤੇ ਮੈਂ ਕਿਹਾ ਚਲੋ ਹੁਣ ਮੈਂ ਵੀ ਘਰ ਨੂੰ ਚੱਲ ਜਾਵਾਂ, ਚੱਲ ਕੇ ਬੱਚੇ ਦੇਖੀਏ। ਜਾ ਰਹੀ ਮੈਂ ਘਰ ਨੂੰ, ਮੈਂ ਕਿਹਾ ਜਾ ਥੋੜ੍ਹਾ ਥੋੜ੍ਹਾ ਜਾਂਦਾ ਬਾਹਰ ਦਾ ਸੀਨ, ਮੈਂ ਆਪਣੇ ਭੈਣ ਭਰਾਵਾਂ ਨੂੰ ਦਿਖਾਉਂਦੀ ਜਾਵਾਂ।